पूरी दुनिया च बसदे मेरे पंज कल्याणा दे नगर निवासियो, अज असी तुहानू पिंड कल्याण मलका भाव मलक किले बारे जानकारी देवांगे। भी इहदा नां ए मलका किला क्यों पिया, ये ओ अटारी आ जो ये किले नू जांदी आ ते जिस करके नां इहदा मलका किला पिया। ये पिंड बाबे मल ने बन्या सी ते उन्हां द्वारा अपने पुत्रां नाल रल के इत्थे अटारी बनाई गई ते इहदे अंदर अपने चारे पुत्रां दे घर बनाए गए। बड़े दुख की गल आ कि यह अटारी ढह ढेरी हो चुकी है ते अज पूरे 2 साल बाद मेरे वल्लों इस अटारी दे दरवाजे नूं खोलिया गया है, क्योंकि इत्थे चढ़ना कोई खतरे तो खाली नहीं ते इस करके कोई इत्थे चढ़ना नहीं चाहुंदा, क्योंकि इहनू भावें कि पंज कल्याण दे पुत्र कल्याण मालका दे बेटे कल्याण सद्दा दे होण कल्याण सुखा दे होण ते पूरे विदेशां तक पहुँच चुके आ ते पर ओह अपनी विरासत भुल चुके आ ते जिस करके बाबे मल दी अटारी मालका किला ते ये हालत चा ते ढह ढेरी हो रहा ते बड़े दुख की गल आ ते सारी दुनिया विच पहुँच के भी असी अपनी यह विरासत नहीं संभाल सके। सांझ पंजाब टीवी देखते दे, समूह दर्शकों नूं राम सिंह कल्याण वालों प्यार भरी सत श्री अकाल। दोस्तों अज असी पिंड पंज कल्याणा दे विचों पिंड मलका किला कल्याण मलका कहा जाता है ते जिन्हों शॉर्ट नेम नाल मलका किला कहा जाता ते ओ किला किहड़ा सी ते ओहदे इतिहास बारे अज असी तुहानू जाणू कराउण लई उस जगह ते खड़े हाँ, उस अटारी ते खड़े हाँ जिथे बाबा मल ने अपने चारे पुत्रां दे सहयोग नाल चारे कन्नियां ते भी उस समय दे भी 100 दरवाजे बना के एक अटारी बनाई सी जिहड़ी इस टाइम ये ढेरी हो रही आ ते समय दी लोड़ आ भी इहनू ठीक कीता जावे। आओ आपां हुण इस अटारी दे दर्शन करांगे भी इस अटारी दी इस समय की हालत आ ते मास्टर गुरनाम सिंह सिद्धू तों इस किले दे इस अटारी के इतिहास बारे आपां जाणांगे ते तुहानूं दिखाउणे आ भी इस तरह ये कंधां किन्नियां मजबूत ते किन्नियां हंढणसार बणाईआं गईआं जो अज तक भी उसे तरह ही खड़ियां ते पर कुछ मनुखी गलतियां कारण ये कुछ कु साइडां तों ढह चुकी आ। सो अज तुहानूं इन्हां दे इतिहास बारे जरूर दसांगे। ये दोस्तों बैठक बनाई गई सी उस टाइम अटारी दे उत्ते, ये अटारी आ, ये अटारी दीआं कंधां बहुत मोटियां, ये थल्लों पौड़ियां आउंदियां अटारी तों ते आ पिंड इधरली साइड बाद च वसिया पिंड कल्याण मलका ते उस टाइम जिहड़ा मुढ़ला पिंड आ भी सिर्फ आ अटारी सी, अटारी तों बाद भी आ गली दे आस पास भी लगभग जिथों तक कैमरा जांदा इक इधर एक कमरा हुंदा सी एक आ जगह पर हुंदा सी ये नाल आ जिथे तुसी आ रुख देख रहे हो इस जगह पर एक इधर आ घर जिथे वो तुसी परे वो रुख देख रहे हो उत्थे इहदी अंड हुंदी हुंदी सी ते इहदे अंदर अंदर उदों पिंड कल्याण मलका ते वसदा हुंदा सी ते बाबा मल वी इस कमरे विच रहिंदे हुंदे सी। पर अज बड़े दुख की गल आ भी यदि संभाई ना होने कारण बाबा मल जिथे रेंदे होंगे सी भी वो तुसी हालत देख लो भी किस तरह हो चुकी है ते असी भी एक रिस्क लैके इतने पहुँचे हाँ ते पर साडा फर्ज आ प्रेस का भी जिहड़ी चीज़ आ इतिहास आ साडा वो दिखाउण दा फर्ज आ ते पिंड वासियां दी अगे ये इच्छा गी उन्हां दी चॉइस आ भी ये अपने इतिहास अपने पुरखियां अपनी जड़ां नूं भी मजबूत करदे आ जां नहीं। आ देख लो उस समय के टाइलों के बड़े डिजाइन होते सी साइड को ढह चुकी है तारी
ਤੇ ਇੱਕ ਦੱਸਿਆ ਜਾਂਦਾ ਕਿ ਵੀ ਜਿਹੜੇ ਆਹ ਮੋਰਚੇ ਹੁੰਦੇ ਸੀ ਇੱਕ ਤਰ੍ਹਾਂ ਦੇ ਦੇਸੀ ਮੋਰਚੇ ਹੁੰਦੇ ਸੀ, ਇੱਥੋਂ ਦੀ ਨਾ ਇਹ ਹਮਲਾਵਰ ਤੋਂ ਬਚਾਉਣ ਲਈ ਐਂ ਡਲੇ ਲੰਘਾ ਦਿੱਤੇ ਜਾਂਦੇ ਸੀ ਅਤੇ ਡਲਾ ਉੱਧਰ ਜਾ ਕੇ ਜਿਹੜੇ ਆਹ ਮੋਰਚੇ ਆ ਇਹ ਤਾਂ ਨੇੜੇ ਡਿੱਗਦੇ ਸੀ ਡਲੇ, ਅਸੀਂ ਬਾਹਰੋਂ ਵੀ ਦਿਖਾਵਾਂਗੇ, ਅਤੇ ਜਿਹੜੇ ਇਦੂ ਉੱਪਰ ਇੱਕ ਮੋਰਚੇ ਆ ਉਹ ਡਲੇ ਬਹੁਤ ਦੂਰ ਜਾ ਕੇ ਡਿੱਗਦੇ ਸੀ। ਹਾਂ ਦੇਖ ਲਓ ਦੋਸਤੋ, ਅਸੀਂ ਇੱਥੋਂ ਦੀ ਆਹ ਡਲਾ ਸਿੱਟਾਂਗੇ, ਇੱਥੇ ਉਸ ਸਮੇਂ ਦੇ ਬਜ਼ੁਰਗਾਂ ਦਾ ਮੋਰਚਾ ਬਣਵਾਇਆ ਹੋਇਆ ਸੀ। ਹਾਂ ਦੇਖੋ ਕਿੰਨੇ ਜ਼ੋਰ ਨਾਲ ਇਹ ਡਲਾਂ ਡਿੱਗਾ ਹੀ ਜਾ ਕੇ ਥੱਲੇ, ਇੱਕ ਦੇਸੀ ਮੋਰਚੇ ਸੀ ਉਸ ਟਾਈਮ। ਹਾਂ ਬਿਜਲੀ ਦੀਆਂ ਤਾਰਾਂ ਲੰਘਾਉਣੀਆਂ ਅਤੇ ਮੋਰਚਿਆਂ ਵਿੱਚ ਦੀ, ਇੱਧਰ ਵੀ ਮੋਰਚੇ ਆ ਅਤੇ ਉੱਧਰ ਵੀ ਮੋਰਚੇ ਆ, ਸਾਰੇ ਮੋਰਚੇ ਆਈ ਆ। ਉੱਥੋਂ ਤੂੰ ਸਿੰਪਲ ਸਿੱਟਿਆ ਹੋਊ, ਸੈਂਪਲ ਸੀ ਅਤੇ ਇੱਥੋਂ ਦੇ ਅਗਲਾ ਹਨੇਰੀ ਬਣਾਤੀ ਨਹੀਂ। ਮੈਂ ਗੁਰਨਾਮ ਸਿੰਘ ਸਿੱਧੂ, ਪਿੰਡ ਕਰਿਆਲ ਮਲਕਾ। ਅੱਜ ਮੈਂ ਸਾਂਝ ਪੰਜਾਬ TV ਦੇ ਨਾਲ ਗੱਲਬਾਤ ਕਰਨ ਲੱਗਿਆ ਇਸ ਕਿਲ੍ਹੇ ਬਾਰੇ। ਜਦੋਂ ਇਹ ਪਿੰਡ ਵੱਜਿਆ, ਬਾਬਾ ਜੀ ਮੱਲ ਸਿਉਂ ਆਪਣੇ ਚਾਰ ਪੁੱਤਰਾਂ ਦੇ ਨਾਲ, ਬਾਬਾ ਜੈਣ ਸਿੰਘ, ਬਾਬਾ ਥਰਾਜ ਸਿੰਘ, ਬਾਬਾ ਸਾਧੂ ਸਿੰਘ ਅਤੇ ਬਾਬਾ ਖੁਸ਼ਹਾਲ ਸਿੰਘ, ਉਹਨਾਂ ਦੇ ਬੱਚਿਆਂ ਸਮੇਤ ਆ ਕੇ ਇਸ ਥਾਂ 'ਤੇ ਉਹਨਾਂ ਨੇ ਪਿੰਡ ਬੰਨਿਆ। ਬਾਕੀ ਭਾਵੇਂ ਪਿੰਡ ਘਰ ਬਣਾ ਕੇ ਬੰਨਦੇ ਸੀ, ਪਰ ਬਾਬਾ ਜੀ ਨੂੰ ਪਤਾ ਸੀ ਕਿ ਪਿੱਛੋਂ ਅਤੇ ਪਹਾੜ ਵਾਲੇ ਪਾਸਿਓਂ ਧਾੜ ਵੀ ਆਉਂਦੇ। ਉਹਨਾਂ ਨੇ ਇਸ ਗੱਲ ਨੂੰ ਮੁੱਖ ਰੱਖ ਕੇ ਇੱਥੇ ਕਿਲ੍ਹਾ ਉਸਾਰਿਆ। ਭਾਵੇਂ ਬਾਕੀ ਕਿਲ੍ਹਾ ਇਹ ਕੱਚਾ ਸੀ, ਜਿਹਦੇ ਚਾਰ ਗੁੰਬਦ ਸੀ ਅਤੇ ਇਹ ਗੇਟ ਸੀ ਜਿਹੜਾ ਇਹ ਪੱਕਾ ਬਣਾਇਆ। ਭਾਵੇਂ ਅੱਜ ਇਸ ਨੂੰ ਅਸੀਂ ਅਟਾਰੀ ਕਹਿ ਦਿੰਦੇ, ਪਰ ਇਹ ਉਸ ਕਿਲ੍ਹੇ ਦਾ ਗੇਟ ਹੈ। ਇਸੇ ਕਰਕੇ ਬਾਕੀ ਕਿਲ੍ਹਿਆਂ ਨੂੰ ਕਲਿਆਣ ਸੁੱਖਾ, ਕਲਿਆਣ ਸੱਦਾ ਵਗੈਰਾ ਕਹਿੰਦੇ, ਅਤੇ ਇਹਨੂੰ ਕਲਿਆਣ ਮਲਕੀ ਜਾਂ ਮਲਕਾ ਕਿਲ੍ਹਾ ਵੀ ਕਹਿੰਦੇ ਇਸ ਕਿਲ੍ਹੇ ਕਰਕੇ। ਇਹ ਅਟਾਰੀ ਲਗਭਗ ਜਦੋਂ ਪਿੰਡ ਵੱਜਿਆ 1710 ਦੇ ਨੇੜ ਸੇੜ, ਉਸੇ ਸਮੇਂ ਇਸ ਦਾ ਇਹ ਗੇਟ ਬਣਿਆ। ਬੜਾ ਭਾਰੀ ਗੇਟ ਸੀ, 3 ਮੰਜ਼ਲੀ ਹੈ ਇਹ। ਦੂਜੀ ਮੰਜ਼ਿਲ ਦੇ ਉੱਤੇ ਤੁਸੀਂ ਦੇਖ ਰਹੇ ਹੋਵੋਗੇ ਝਰੋਖੇ ਬਣੇ ਹੋਏ। ਜਦੋਂ ਉਸ ਮੰਜ਼ਿਲ 'ਤੇ ਖੜ੍ਹਦੇ ਹਾਂ, ਇੱਕ ਝਰੋਖਾ ਤਕਰੀਬਨ 5 ਫੁੱਟ ਉੱਚਾ ਹੈ ਅਤੇ ਦੂਜਾ ਪੈਰਾਂ ਦੇ ਬਰਾਬਰ, ਜਿਹੜੇ ਪੈਰਾਂ ਦੇ ਬਰਾਬਰ ਹੈ ਉੱਥੋਂ ਡਲੇ ਸਿੱਟ ਕੇ ਇੱਥੇ ਚੰਗੀ ਗੰਨ ਦਾ ਕੰਮ ਲਿਆ ਜਾ ਸਕਦਾ। ਜਦੋਂ ਧਾੜ ਵੀ ਇੱਥੇ ਮੈਂ ਖੜ੍ਹਾ, ਇੱਥੇ ਆ ਕੇ ਵਾਰ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ, ਇੰਟਰੀ ਕਰਦੇ, ਤਾਂ ਤਾਹਾਂ ਤੋਂ ਜਿਹੜਾ ਪਰਿਵਾਰ ਹੁੰਦਾ ਸੀ ਉਹ ਡਲਿਆਂ ਨੂੰ ਹੌਲੀ ਹੌਲੀ ਢਾਲੀ ਜਾਂਦਾ ਅਤੇ ਇੱਥੇ ਉਹ ਗੰਨ ਦੀ ਤਰ੍ਹਾਂ ਵੱਜਦੇ ਅਤੇ ਧਾੜ ਵੀ ਗੇਟ ਤੋਂ ਪਿੱਛੇ ਹਟ ਜਾਂਦੇ ਸੀ। ਬਾਬਾ ਜੀ ਮੱਲ ਸਿਉਂ ਇਸ ਅਟਾਰੀ ਦੇ ਵਿੱਚ ਬਿਰਾਜਮਾਨ ਹੁੰਦੇ ਸੀ, ਜਦੋਂ ਕਿ ਚਾਰੇ ਪੁੱਤਰ ਜਿਹੜੇ ਚਾਰ ਗੁੰਬਦ ਸੀ ਉਹਨੂੰ ਆਪਾਂ ਚਾਰ ਸਵਾਤਾਂ ਗਏ ਸਾਡੇ ਆਪਦੇ ਪਰਿਵਾਰ 'ਚ ਉਹਨਾਂ ਸਵਾਤਾਂ ਜਾਂ ਉਹਨਾਂ ਗੁੰਬਦਾਂ 'ਚ ਰਹਿੰਦੇ ਸੀ। ਜਿਹੜੀ ਇਹਦੇ ਕਿਲ੍ਹੇ ਦੀ ਕੰਧ ਸੀ ਉਹ ਭਾਵੇਂ ਕੱਚੀ ਸੀ, ਪਾਲੀ ਦੀਆਂ ਪੁਰਾਣੀਆਂ ਇੱਟਾਂ ਦੋਨੇ ਪਾਸੇ ਲਾ ਕੇ ਵਿਚਾਲਿਓ 2 ਫੁੱਟ ਤੋਂ 3 ਫੁੱਟ ਦਾ ਅੰਦਾਜ਼ਾ ਮਿੱਟੀ ਨਾਲ ਭਰਿਆ ਹੁੰਦਾ ਸੀ। ਬੜੀਆਂ ਚੌੜੀਆਂ ਕੰਧਾਂ ਸੀ ਤਾਂ ਕਿ ਕੰਧ ਨੂੰ ਕੋਈ ਢਾ ਕੇ ਅੰਦਰ ਵੜ ਨਾ ਸਕੇ। ਇੱਧਰ ਤੁਸੀਂ ਅਟਾਰੀ ਦਾ ਗੇਟ ਵੀ ਦੇਖ ਰਹੇ ਹੋਵੋਗੇ, ਇਹ ਗੇਟ ਬੜਾ ਮਜ਼ਬੂਤ ਹੈ। ਪਹਿਲੀ ਮੰਜ਼ਿਲ ਦੇ ਵਿੱਚ ਕੋਈ ਸਥਾਨ ਨਹੀਂ, ਕੰਧਾਂ ਕੱਢ ਕੇ ਵਿਚਾਲੇ ਵੀ ਮਿੱਟੀ ਭਰੀ ਹੋਈ ਹੈ। ਜਿਵੇਂ ਆਪਾਂ ਸ਼ਿਵਦੇ ਵਾਲੇ ਪਾਸੇ ਇਹ ਅਟਾਰੀ ਦਾ ਪਾਸਾ ਡਿੱਗ ਰਿਹਾ ਹੈ, ਉੱਥੋਂ ਤੁਸੀਂ ਦੇਖੋਗੇ ਵੀ ਮਿੱਟੀ ਕਿਵੇਂ ਭਰੀ ਹੋਈ ਹੈ ਤਾਂ ਕਿ ਧਾੜ ਵੀ ਥੱਲਿਓਂ ਆ ਨਾ ਸਕਣ। ਇਹ ਸੁਰੱਖਿਆ ਪੈਨਲ ਨੂੰ ਮੁੱਖ ਰੱਖ ਕੇ ਗੇਟ ਬਣਾਇਆ ਗਿਆ ਸੀ ਬਾਬਾ ਮੱਲ ਸਿੰਘ ਜੀ ਦਾ।
ਸੋ ਦਰਸ਼ਕੋ ਤੁਸੀਂ ਇਹ ਪਿੰਡ ਕਲਿਆਣ ਮਲਕਾ ਮਲਕੇ ਕਿਲੇ ਦਾ ਇਤਿਹਾਸ ਸੁਣਿਆ। ਮਾਸਟਰ ਸਰਦਾਰ ਗੁਰਨਾਮ ਸਿੰਘ ਸਿੱਧੂ ਟ੍ਰਿਪਲ ਐਮ ਏ ਵੀ ਇਹ ਬੜੀ ਇਤਿਹਾਸ ਵਿੱਚ ਰੁਚੀ ਰੱਖਦੇ ਆ, ਇਹ ਬੜੇ ਉਪਰਾਲੇ ਕਰ ਰਹੇ ਆ ਵੀ ਇਹ ਵਿਰਾਸਤ ਚੀਜ਼ਾਂ ਬਚ ਜਾਣ, ਅਤੇ ਪਰ ਤੁਸੀਂ ਦੇਖ ਰਹੇ ਹੋ ਕੁਝ ਪ੍ਰਸ਼ਾਸਨ ਅਤੇ ਕੁਝ ਲੋਕਾਂ ਦੀਆਂ ਅਣਗਹਿਲਾਂ ਕਾਰਨ ਇਹ ਜਿਹੜੀਆਂ ਅਟਾਰੀ ਆ ਬਜ਼ੁਰਗਾਂ ਦੀ ਨਿਸ਼ਾਨੀ ਆ ਢਹਿ ਢੇਰੀ ਹੋ ਰਹੀ ਆ, ਅਤੇ ਜਿਹੜੇ ਆਸ ਪਾਸ ਦੇ ਘਰ ਆ ਇਹਨਾਂ ਨੂੰ ਕੋਈ ਕਿਸੇ ਸਮੇਂ ਜਾਨੀ ਜਾਂ ਮਾਲੀ ਨੁਕਸਾਨ ਵੀ ਸਹਿਣਾ ਪੈ ਸਕਦਾ, ਅਤੇ ਉਸ ਸਮੇਂ ਵੀ ਸਰਕਾਰ ਵੱਲੋਂ ਕੋਈ ਮੁਆਵਜ਼ੇ ਅਤੇ ਜਾਂ ਨੌਕਰੀਆਂ ਦੇਣਾ ਕੋਈ ਵਾਜਬ ਨਹੀਂ ਹੋਣੀਆਂ। ਅਤੇ ਜੇ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਵਿਰਾਸਤ ਦੀਆਂ ਚੀਜ਼ਾਂ ਵੱਲ ਧਿਆਨ ਦੇਵੇ ਤਾਂ ਕਿ ਆਂਢ ਗੁਆਂਢ ਦੇ ਘਰਾਂ ਨੂੰ ਵੀ ਜਿਹੜੀ ਅਸੁਰੱਖਿਆ ਫੀਲ ਹੁੰਦੀ ਆ ਉਹ ਸੁਰੱਖਿਅਤ ਫੀਲ ਕਰਨ। ਅਤੇ ਸੋ ਸਾਡੀ ਇਹ ਪੇਸ਼ਕਸ਼ ਕਿਵੇਂ ਲੱਗੀ, ਮੈਂ ਰਾਮ ਸਿੰਘ ਕਲਿਆਣ ਸਾਂਝ ਪੰਜਾਬ TV ਲਈ ਸਰਦਾਰ ਗੁਰਨਾਮ ਸਿੰਘ ਸਿੱਧੂ ਨਾਲ ਪਿੰਡ ਕਲਿਆਣ ਮਲਕਾ ਜ਼ਿਲ੍ਹਾ ਬਠਿੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।